ਰਾਤ ਹੁੰਦਿਆਂ ਹੀ ਗੁਜਰਾਤ ਦੇ ਕਬਾਇਲੀ ਇਲਾਕੇ ਵਾਲੇ ਤਾਪੀ ਜ਼ਿਲ੍ਹੇ ਦੇ ਬੱਚੇ ਆਪਣੀਆਂ ਕਿਤਾਬਾਂ ਅਤੇ ਬੈਗ ਤਿਆਰ ਕਰਕੇ ਤੁਰਨਾ ਸ਼ੁਰੂ ਕਰਦੇ ਨੇ ਅਤੇ ਇਹਨਾਂ ਦੀ ਮੰਜ਼ਿਲ ਹੁੰਦੀ ਹੈ ਰਾਤ ਨੂੰ ਲੱਗਣ ਵਾਲੀ ਇਹ ਲਾਇਬ੍ਰੇਰੀ। ਇਹ ਨਾਈਟ ਲਾਇਬ੍ਰੇਰੀ ਪਿੰਡ ਗਲਕੂਵਾ ਦੇ ਇਸ ਕੱਚੇ ਘਰ ਵਿੱਚ ਲੱਗਦੀ ਹੈ। ਬੱਚੇ ਬਾਹਰ ਪਲਾਸਟਿਕ ਦੀਆਂ ਸ਼ੀਟਾਂ ਉੱਤੇ ਬੈਠਦੇ ਨੇ ਅਤੇ ਇਸ ਦੇ ਨਾਲ ਹੀ ਘਰ ਦੇ ਅੰਦਰ ਵੀ ਬੈਠਦੇ ਨੇ। ਅਸੀਂ ਇੱਥੇ ਰਾਤ ਨੂੰ ਕਲਾਸਾਂ ਲਗਾਉਂਦੇ ਹਾਂ ਅਤੇ ਇਸ ਨਾਲ ਸਾਨੂੰ ਬਹੁਤ ਮਦਦ ਮਿਲਦੀ ਹੈ। ਜੀਤੂ ਸਰ ਸਾਡੇ ਲਈ ਬਹੁਤ ਕੁਝ ਕਰ ਰਹੇ ਹਨ। ਉਹ ਪ੍ਰੋਜੈਕਟਰ ਲਗਾ ਕੇ ਸਾਨੂੰ ਔਖੇ ਵਿਸ਼ਿਆਂ ਬਾਰੇ ਸਮਝਾਉਂਦੇ ਹਨ। ਇਹ ਨਾਈਟ ਲਾਇਬ੍ਰੇਰੀ ਉਹਨਾਂ ਬੱਚਿਆਂ ਲਈ ਇੱਕ ਸੌਗਾਤ ਹੈ ਜੋ ਮਾੜੇ ਆਰਥਿਕ ਹਾਲਾਤਾਂ ਦਾ ਸਾਹਮਣਾ ਕਰਨ ਵਾਲੇ ਪਰਿਵਾਰਾਂ ਤੋਂ ਆਉਂਦੇ ਨੇ ਅਤੇ ਟਿਊਸ਼ਨਾਂ ਲੈਣ ਦੇ ਅਸਮਰੱਥ ਹਨ। ਇਹਨਾਂ ਬੱਚਿਆਂ ਨੂੰ ਪੜ੍ਹਾਈ ਜਾਰੀ ਰੱਖਣ ਅਤੇ ਇਹਨਾਂ ਦੇ ਸੁਪਨੇ ਪੂਰੇ ਕਰਨ ਵਿੱਚ ਮਦਦ ਕਰਨ ਲਈ ਪਿੰਡ ਦੇ ਕੁਝ ਪੜ੍ਹੇ ਲਿਖੇ ਨੌਜਵਾਨਾਂ ਨੇ ਇਹ ਲਾਇਬ੍ਰੇਰੀ ਸ਼ੁਰੂ ਕੀਤੀ ਹੈ। ਮੇਰਾ ਨਾਮ ਹਾਰਦਿਕ ਗਾਮਿਤ ਹੈ ਅਤੇ ਨਾਲ ਦੇ ਜ਼ਿਲ੍ਹੇ ਡਾਂਗ ਵਿੱਚ ਮੈਂ ਇੱਕ ITI ਵਿੱਚ ਬਤੌਰ ਸੁਪਰਵਾਈਜ਼ਰ ਕੰਮ ਕਰਦਾ ਹਾਂ। ਡਿਊਟੀ ਤੋਂ ਬਾਅਦ ਮੈਂ ਰਾਤ ਨੂੰ ਇਸ ਨਾਈਟ ਲਾਇਬ੍ਰੇਰੀ ਵਿੱਚ ਬੱਚਿਆਂ ਨੂੰ ਪੜ੍ਹਾਉਂਦਾ ਹਾਂ। ਇਸ ਲਾਇਬ੍ਰੇਰੀ ਵਿੱਚ ਪਹਿਲੀ ਤੋਂ ਬਾਰ੍ਹਵੀਂ ਜਮਾਤ ਤੱਕ ਦੇ ਵਿਦਿਆਰਥੀ ਆਉਂਦੇ ਹਨ। ਮੁਕਾਬਲੇ ਵਾਲੀ ਪ੍ਰੀਖਿਆਵਾਂ ਲਈ ਤਿਆਰੀ ਕਰਨ ਵਾਲੇ ਵਿਦਿਆਰਥੀ ਵੀ ਇੱਥੇ ਆਉਂਦੇ ਹਨ। ਮੈਂ ਇਸ ਲਾਇਬ੍ਰੇਰੀ ਵਿੱਚ ਜੂਨੀਅਰ ਕਲਰਕ ਦੇ ਇਮਤਿਹਾਨ ਲਈ ਤਿਆਰੀ ਕਰ ਰਿਹਾ। ਮੈਂ ਇੱਥੇ ਪੜ੍ਹ ਕੇ ਗੁਜਰਾਤ ਪੁਲਿਸ ਦੇ ਕਾਂਸਟੇਬਲ ਦਾ ਇਮਤਿਹਾਨ ਪਾਸ ਕੀਤਾ। ਮੈਂ ਦਿਨ ਵੇਲੇ ਇੱਥੇ ਖੁਦ ਪੜ੍ਹਦਾ ਅਤੇ ਸ਼ਾਮ 6:30 ਵਜੇ ਤੋਂ ਲੈ ਕੇ ਰਾਤ 9:30 ਵਜੇ ਤੱਕ ਬੱਚਿਆਂ ਨੂੰ ਪੜ੍ਹਾਉਂਦਾ। ਸਿੱਖਣ ਆਪਾਂ ਨੂੰ ਕੰਮ ਕਰੋ ਛੋ ਅਮਰੀ ਜੇ ਅੱਜ ਜੇ ਲਾਇਬ੍ਰੇਰੀ ਚਾਲੇ ਸਾਡੀ ਇੱਕ ਟੀਮ ਹੈ ਜੋ ਲਾਇਬ੍ਰੇਰੀ ਨੂੰ ਚਲਾਉਣ ਲਈ ਖਰਚਿਆਂ ਨੂੰ ਦੇਖਦੀ ਹੈ। ਸਾਡੇ ਦੋਸਤ ਹਨ ਜੋ ਸਰਕਾਰੀ ਨੌਕਰੀਆਂ ਵਿੱਚ ਹਨ। ਹਰ ਮਹੀਨੇ ਉਹ ਕੁਝ ਰਾਸ਼ੀ ਲਾਇਬ੍ਰੇਰੀ ਲਈ ਦਿੰਦੇ ਹਨ। ਕੰਟ੍ਰਿਬਿਊਸ਼ਨ ਆਵੇ ਛੇ ਇਹਨਾਂ ਦੁਆਰਾ ਅਮਰੀ ਲਾਇਬ੍ਰੇਰੀ ਚਲਾਵਾਂ ਆਵੇ ਛੇ। ਲਾਇਬ੍ਰੇਰੀ ਵਿੱਚ ਪੜ੍ਹਨ ਆਉਂਦੇ ਬੱਚਿਆਂ ਨੂੰ ਘਰ ਛੱਡਣ ਲਈ ਇੱਥੇ ਇੱਕ ਵਾਹਨ ਦਾ ਵੀ ਪ੍ਰਬੰਧ ਹੈ।